ਇਹ ਦੇਖ ਲਓ ਫੈਕਟ ਨਿਊਜ਼ ਤੇ ਮੈਂ ਹਾਂ ਮਨਵੀਰ ਸੱਪਰਵਾਲ। ਜਿਸ ਤਰ੍ਹਾਂ ਕਿ ਠੰਡ ਦਾ ਕਹਿਰ ਲਗਾਤਾਰ ਜਾਰੀ ਹੈ, ਜਲੰਧਰ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ, ਵੱਖ ਵੱਖ ਏਰੀਏ ਦੀਆਂ ਤਸਵੀਰਾਂ ਜਲੰਧਰ ਸ਼ਹਿਰ ਦੀਆਂ ਦਿਖਾਵਾਂਗੇ ਵੀ ਕਿਸ ਤਰ੍ਹਾਂ ਦੇ ਹਾਲਾਤ ਜਿਹੜੇ ਬਣੇ ਹੋਏ ਆ। ਉੱਥੇ ਜੇ ਵੈਦਰ ਦੀ ਰਿਪੋਰਟ ਦੀ ਗੱਲ ਕਰੀਏ, ਮੈਂ ਉਹ ਵੀ ਦਿਖਾ ਦਿੰਦਾ ਕਿ 8 ਡਿਗਰੀ ਤਾਪਮਾਨ ਜਿਹੜਾ ਦੱਸਿਆ ਜਾ ਰਿਹਾ, ਹਲਕੀ ਹਲਕੀ ਜਿਹੜੀ ਧੁੰਦ ਵੀ ਜਲੰਧਰ ਦੇ ਵਿੱਚ ਜਿਹੜੀ ਪਈ ਹੋਈ ਹੈ। ਰਫਤਾਰ ਦੇ ਵਿੱਚ ਕਾਫੀ ਜਿਹੜੀ ਰਫਤਾਰ ਗੱਡੀਆਂ ਦੀ ਉਹ ਬਹੁਤ ਘੱਟ ਹੁੰਦੀ ਜਾ ਰਹੀ ਹੈ, ਕਿਉਂਕਿ ਧੁੰਦ ਜਿਹੜੀ ਲਗਾਤਾਰ ਵੱਧਦੀ ਜਾ ਰਹੀ ਹੈ। ਬੱਸ ਸਟੈਂਡ ਦੇ ਫਲਾਈਓਵਰ ਦੇ ਉੱਪਰ ਮੌਜੂਦ ਹੈ, ਤੁਸੀਂ ਦੇਖ ਸਕਦੇ ਹੋ ਕਿ 2 ਮੁਲਾਜ਼ਮ ਜਿਹੜੇ ਇੱਥੇ ਤੈਨਾਤ ਹੈ, ਜਿਹੜੇ ਲੋਕਾਂ ਦੀ ਸਹਾਇਤਾ ਦੇ ਲਈ ਜਿਹੜੇ ਲਗਾਏ ਹੋਏ ਨੇ, ਕਿਉਂਕਿ ਇਹ ਜਿਹੜੇ ਰੋਡ ਜਾ ਰਹੀ ਹੈ ਇਹ ਬੱਸ ਸਟੈਂਡ ਵੱਲ ਨੂੰ ਜਾ ਰਹੀ ਹੈ, ਦੂਸਰੀ ਜਿਹੜੀ ਹੈ ਉਹ BMC ਚੌਂਕ ਨੂੰ ਜਾ ਰਹੀ ਹੈ। ਹੱਥਾਂ 'ਚ ਚਾਹ ਦੇ ਕੱਪ ਫੜੇ ਨੇ, ਪਰ ਡਿਊਟੀ ਜੇ ਡਿਊਟੀ ਦੀ ਗੱਲ ਕੀਤੀ ਜਾਵੇ ਤੇ ਬੇਖੂਬੀ ਜਿਹੜੀ ਆਪਣੀ ਡਿਊਟੀ ਨਿਭਾਉਂਦੇ ਜਿਹੜੇ ਨਜ਼ਰ ਆ ਰਹੇ ਨੇ। ਚਾਹੇ ਠੰਡ ਲਗਾਤਾਰ ਵੱਧਦੀ ਜਾ ਰਹੀ ਹੈ, ਪਰ ਜਲੰਧਰ ਦੇ ਵਿੱਚ ਜਿਹੜੇ ਮੁਲਾਜ਼ਮ ਹੈ, ਪੁਲਿਸ ਮੁਲਾਜ਼ਮ, ਆਪਣੀ ਡਿਊਟੀ ਵੀ ਜਿਹੜੀ ਪੂਰੀ ਨਿਭਾਉਂਦੇ ਨਜ਼ਰ ਆ ਰਹੇ ਨੇ। ਉਸ ਦੇ ਨਾਲ ਹੀ ਜੇ ਠੰਡ ਦੀ ਅਸੀਂ ਗੱਲ ਕਰ ਰਹੇ ਸਾਂ ਤੇ ਜਗ੍ਹਾ ਜਗ੍ਹਾ ਦੇ ਉੱਪਰ ਤਸਵੀਰਾਂ ਦੇ ਰਾਹੀਂ ਦਿਖਾਵਾਂਗੇ ਵੀ ਕਿਸ ਤਰ੍ਹਾਂ ਲੋਕ ਅੱਗ ਬਾਲ ਕੇ ਆਪਣੀ ਦੁਕਾਨਾਂ ਦੇ ਬਾਹਰ ਬੈਠੇ ਹੋਏ ਨੇ। ਉੱਥੇ ਤਸਵੀਰਾਂ ਦੇ ਰਾਹੀਂ ਸਾਰੀਆਂ ਤੁਹਾਨੂੰ ਦਿਖਾਵਾਂਗੇ ਵੀ ਕਿਸ ਤਰ੍ਹਾਂ ਦੇ ਹਾਲਾਤ ਜਿਹੜੇ ਉਹ ਜਲੰਧਰ ਦੇ ਬਣੇ ਹੋਏ ਨੇ, ਕਿਉਂਕਿ ਠੰਡ ਦਾ ਪ੍ਰਕੋਪ ਲਗਾਤਾਰ ਜਿਹੜਾ ਜਾਰੀ ਹੈ। ਜਿਸ ਤਰ੍ਹਾਂ ਕਿ ਮੌਸਮ ਵਿਭਾਗ ਵੱਲੋਂ ਵੀ ਬਾਰ ਬਾਰ ਕਿਹਾ ਜਾ ਰਿਹਾ ਹੈ ਕਿ ਠੰਡ ਦਾ ਮੌਸਮ ਜ਼ਿਆਦਾ ਹੋਣ ਦੇ ਕਾਰਨ ਜਿਹੜਾ ਗਰਮ ਕੱਪੜੇ ਪਾ ਕੇ ਘਰੋਂ ਨਿਕਲਣਾ ਚਾਹੀਦਾ, ਉਸ ਦੇ ਨਾਲ ਹੀ ਮੁਲਾਜ਼ਮਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਕੀ ਨਾਂ ਜੀ ਆਪਣਾ? ਰਾਜ ਸਿੰਘ। ਸਰ ਕੀ ਕਹਿਣਾ? ਰਾਜ ਸਿੰਘ ਜੀ, ਠੰਡ ਬਹੁਤ ਜ਼ਿਆਦਾ ਹੈ, ਤੁਸੀਂ ਡਿਊਟੀ ਤੇ ਤਣਾਅ ਤੋਂ, ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ? ਮੈਸੇਜ ਇਹੀ ਸਰ ਇਹਨਾਂ ਨੂੰ ਦੇਣਾ ਚਾਹੁੰਦੇ ਕਿ ਆਪਣਾ ਖਿਆਲ ਰੱਖੋ, ਸਰਦੀ ਦੇ ਵਿੱਚ ਗਰਮ ਕੱਪੜੇ ਵੱਧ ਤੋਂ ਵੱਧ ਪਾਓ, ਹੈ ਨੀ, ਤੇ ਧੁੰਦ ਦਾ ਖਿਆਲ ਰੱਖੋ, ਐਕਸੀਡੈਂਟ ਹੋਣ ਦਾ ਡਰ ਹੈ ਬਹੁਤ ਜ਼ਿਆਦਾ ਜੀ। ਹਾਂਜੀ ਹਾਂਜੀ। ਤੇ ਤੁਸੀਂ ਇੱਥੇ ਫਲਾਈਓਵਰ ਤੇ ਤੁਹਾਡੀ ਡਿਊਟੀ ਲੱਗੀ ਹੈ, ਕੀ ਇਸ ਰੋਡ ਜਿਹੜੀ ਬੱਸ ਸਟੈਂਡ ਨੂੰ ਜਾਂਦੀ ਹੈ ਤੇ ਇੱਧਰ ਜਾਣ ਨਹੀਂ ਦਿੱਤਾ ਜਾ ਰਿਹਾ ਜਾਂ ਕੀ? ਓਨਲੀ ਫਾਰ ਬੱਸ ਦਾ ਰਸਤਾ ਰਹਿ ਗਿਆ ਸਰ ਇਹ ਜੀ ਸਰ, ਤੇ ਬਾਕੀ ਵਹੀਕਲ ਹੈ ਰੋਡ? ਹਾਂਜੀ ਹਾਂਜੀ ਬਿਲਕੁਲ। ਜਿਸ ਤਰ੍ਹਾਂ ਕਿ ਮੁਲਾਜ਼ਮਾਂ ਦੇ ਨਾਲ ਵੀ ਗੱਲਬਾਤ ਕੀਤੀ, ਉਹਨਾਂ ਨੇ ਦੱਸਿਆ ਕਿ ਧੁੰਦ ਦੇ ਵਿੱਚ ਜਿਹੜਾ ਐਕਸੀਡੈਂਟ ਹੋਣ ਦਾ ਖਤਰਾ ਜਿਹੜਾ ਵੱਧ ਜਾਂਦਾ, ਉਸ ਤੋਂ ਵੀ ਜਿਹੜਾ ਬਚਣਾ ਚਾਹੀਦਾ, ਆਪਣੀ ਗੱਡੀਆਂ ਦੇ ਚਾਰੇ ਇਨਫੈਕਟਰ ਜਿਹੜੇ ਚਲਾ ਕੇ ਰੱਖਣੇ ਚਾਹੀਦੇ ਨੇ, ਗਰਮ ਕੱਪੜੇ ਪਾ ਕੇ ਘਰੋਂ ਨਿਕਲੋ, ਉਸ ਦੇ ਨਾਲ ਬਚਾਓ ਜਿਹੜਾ ਪੂਰਾ ਕਰਨਾ ਚਾਹੀਦਾ ਹੈ, ਕਿਉਂਕਿ ਧੁੰਦ ਦੇ ਵਿੱਚ ਅਕਸਰ ਐਕਸੀਡੈਂਟ ਜਿਹੜੇ ਜ਼ਿਆਦਾ ਹੁੰਦੇ ਨੇ। ਇਸ ਦੇ ਨਾਲ ਹੀ ਜਲੰਧਰ ਦੇ ਜਿਹੜੇ ਲੋਕ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਹਾਂਜੀ, ਕੀ ਕਹਿਣਾ ਚਾਹੁੰਦੇ ਹੋ? ਲੋਕਾਂ ਨੂੰ ਇਹੋ ਹੀ ਅਪੀਲ ਕਰਨਾ ਚਾਹੁੰਦੇ ਆ ਕਿ ਵਨ ਵੇ ਰਸਤਾ, ਆਪਣੀਆਂ ਲਾਈਟਾਂ ਜਗਾ ਕੇ ਆਓ ਇੱਧਰ ਨੂੰ, ਕਿ ਪਤਾ ਹੋਏ ਕਿ ਇਹ ਵਨ ਵੇ ਰਸਤਾ ਆ, ਇਹ ਸਿੱਧਾ ਅੱਗੇ ਨੂੰ ਜਾਓ। ਹਾਂਜੀ ਹਾਂਜੀ, ਉੱਥੇ ਅਪੀਲ ਵੀ ਕਰਦੇ ਨਜ਼ਰ ਆ ਰਹੇ ਆ ਕਿ ਧੁੰਦ ਦੇ ਵਿੱਚ ਆਪਣੇ ਵਹੀਕਲ ਦੀਆਂ, ਚਾਹੇ ਉਹ ਬੱਸ ਹੋਵੇ, ਕਾਰ ਹੋਵੇ, ਜਾਂ ਮੋਟਰਸਾਈਕਲ, ਜਾਂ ਕੋਈ ਵੀ ਚੀਜ਼ ਜਿਹੜੀ ਵਹੀਕਲ ਹੋਵੇ, ਉਸ ਦੀਆਂ ਲਾਈਟਾਂ ਜਿਹੜੀਆਂ ਜਗਾ ਕੇ ਧੁੰਦ ਦੇ ਵਿੱਚ ਆਉਣਾ ਚਾਹੀਦਾ। ਤੇ ਤਸਵੀਰਾਂ ਵੀ ਨਾਲ ਦੀ ਨਾਲ ਤੁਹਾਨੂੰ ਦਿਖਾ ਰਹੇ ਹਾਂ, ਤੇ ਇਸ ਦੇ ਨਾਲ ਹੀ ਜਲੰਧਰ ਦੇ ਲੋਕਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਠੰਡ ਦਾ ਨਾਲ ਕਿੰਨਾ ਕੁ ਅਸਰ ਉਹਨਾਂ ਦੇ ਕੰਮ ਕਾਜ ਦੇ ਉੱਪਰ ਪੈ ਰਿਹਾ ਹੈ। ਠੰਡ ਦੇ ਕਾਰਨ ਜਿਹੜਾ ਕੰਮ ਕਾਜ ਤੇ ਵੀ ਅਸਰ ਪੈਂਦਾ ਨਜ਼ਰ ਆ ਰਿਹਾ ਹੈ। ਜਲੰਧਰ ਦੇ ਲੋਕਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਕੁਝ ਦੁਕਾਨਦਾਰ ਸਾਡੇ ਨਾਲ ਮੌਜੂਦ ਹੈ, ਕੀ ਨਾਂ ਤੁਹਾਡਾ? ਮੇਰਾ ਨਾਂ ਸੁਸ਼ੀਲ ਹੈ ਜੀ। ਸੁਸ਼ੀਲ ਜੀ, ਕਿੰਨਾ ਕੁ ਠੰਡ ਦੇ ਨਾਲ ਕੰਮ ਦੇ ਅਸਰ ਪੈ ਰਿਹਾ? ਕੰਮ ਤੇ ਤਾਂ ਬਹੁਤ ਅਸਰ ਪੈਂਦਾ ਹੀ, ਲੋਕੀ ਘਰੋਂ ਵੀ ਨਹੀਂ ਬਾਹਰ ਆ ਰਹੇ ਆ,
ਮੈਂ ਤਾਂ ਇਹੀ ਲੋਕਾਂ ਨੂੰ ਅਪੀਲ ਕਰਨਾ ਚਾਹੂੰਗਾ ਕਿ ਜੇ ਕੋਈ ਜ਼ਿਆਦਾ ਜ਼ਰੂਰੀ ਕੰਮ ਆ ਫਿਰ ਹੀ ਘਰੋਂ ਬਾਹਰ ਆਓ, ਅਤੇ ਨਾਲ ਦੀ ਨਾਲ ਤੁਸੀਂ ਦੇਖ ਸਕਦੇ ਹੋ ਠੰਡ ਇੰਨੀ ਕੁ ਜ਼ਿਆਦਾ ਵਾ ਕਿ ਦੁਕਾਨ 'ਤੇ ਵੀ ਖੜ੍ਹੇ ਹੋਣ ਨੂੰ ਦਿਲ ਨਹੀਂ ਕਰਦਾ ਕਿਉਂਕਿ ਸਾਰੀ ਦਿਹਾੜੀ ਅੱਗ ਬਾਲ ਕੇ ਬੈਠੇ ਰਹਿੰਦੇ ਹਾਂ ਜੀ ਇੱਥੇ। ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕਿੰਨਾ ਕੁ ਅਸਰ ਕੰਮ ਦੇ ਉੱਪਰ? ਕੰਮ 'ਤੇ ਬਹੁਤ ਅਸਰ ਆ ਜੀ, ਜਿਹੜਾ ਦੂਰ ਦਾ ਗਾਹਕ ਆ ਉਹ ਤਾਂ ਆ ਨਹੀਂ ਰਿਹਾ, ਲੋਕਲ ਠੰਡ ਇੰਨੀ ਹੈ ਕਿ ਕੋਈ ਵੀ ਬੰਦਾ ਬਾਹਰ ਆ ਕੇ ਖੁਸ਼ ਨਹੀਂ ਹੈਗਾ, ਉਹਦੇ ਕਰਕੇ ਕੰਮ 'ਤੇ ਬਹੁਤ ਇਫੈਕਟ ਪੈ ਰਿਹਾ ਜੀ। ਮੈਂ ਤਾਂ ਸਾਰਿਆਂ ਨੂੰ ਆਹੀ ਕਹਿ ਰਿਹਾ ਵਾਂ ਕਿ ਆਪਣੇ ਘਰ ਰਹੋ, ਸੇਫ ਰਹੋ, ਠੰਡ ਤੋਂ ਬਚਾ ਰੱਖੋ ਜੀ ਆਪਣਾ। ਬਿਲਕੁਲ, ਜਿਸ ਤਰ੍ਹਾਂ ਕਿ ਜਲੰਧਰ ਦੇ ਲੋਕਾਂ ਦੇ ਨਾਲ ਵੀ ਗੱਲਬਾਤ ਕੀਤੀ, ਤਸਵੀਰਾਂ ਵੀ ਨਾਲ ਦੀ ਨਾਲ ਦਿਖਾ ਰਿਹਾ ਕਿ ਜਿਹੜਾ ਠੰਡ ਦੇ ਨਾਲ ਜਿਹੜਾ ਕੰਮਕਾਜ ਦਾ ਵੀ ਪੂਰਾ ਜਿਹੜਾ ਅਸਰ ਪੈ ਰਿਹਾ, ਉਸਦੇ ਨਾਲ ਹੀ ਲੋਕ ਵੀ ਅਪੀਲ ਕਰਦੇ ਨਜ਼ਰ ਆ ਰਿਹਾ ਕਿ ਬਿਨਾਂ ਕੰਮ ਤੋਂ ਜਿਹੜਾ ਘਰਾਂ 'ਚ ਬਾਹਰ ਨਹੀਂ ਆਉਣਾ ਚਾਹੀਦਾ, ਜੇ ਕੋਈ ਜ਼ਿਆਦਾ ਹੀ ਜ਼ਰੂਰੀ ਕੰਮ ਹੈ ਫਿਰ ਹੀ ਬਾਹਰ ਨਿਕਲਣ। ਉਸਦੇ ਨਾਲ ਜਿਹੜੇ ਇਤਿਆਤ ਨੇ, ਚਾਹੇ ਉਹ ਟੋਪੀ ਹੋਵੇ, ਗਰਮ ਕੱਪੜੇ ਹੋਣ, ਉਹ ਪਾ ਕੇ ਨਿਕਲਣਾ ਚਾਹੀਦਾ। ਜਦੋਂ ਪੁਲਿਸ ਮੁਲਾਜ਼ਮਾਂ ਦੇ ਨਾਲ ਵੀ ਗੱਲਬਾਤ ਕੀਤੀ ਸੀ ਤਾਂ ਉਹਨਾਂ ਨੇ ਵੀ ਜਲੰਧਰ ਦੇ ਲੋਕਾਂ ਨੂੰ ਅਪੀਲ ਕਰਦੇ ਨਜ਼ਰ ਆ ਰਹੇ ਸਨ ਕਿ ਜਿਹੜੇ ਧੁੰਦ ਦੇ ਵਿੱਚ ਜਿਹੜੇ ਐਕਸੀਡੈਂਟ ਹੋਣ ਦੇ ਚਾਂਸ ਜਿਹੜੇ ਜ਼ਿਆਦਾ ਵੱਧ ਜਾਂਦੇ ਆ, ਇਸ ਤੋਂ ਵੀ ਜਿਹੜਾ ਬਚਣਾ ਚਾਹੀਦਾ ਹੈਗਾ। ਕੈਮਰਾਮੈਨ ਰੇਸ਼ਵ ਦੇ ਨਾਲ ਮਨਵੀਰ ਸੱਭਰਵਾਲ, ਫੈਕਟ ਨਿਊਜ਼, ਜਲੰਧਰ।